Ding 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 dang ding dang ding dang dang ding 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 ding. Khush ho gaya mera puttar. Thoda gaur. Ding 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 ding. Chal, hun ja kam te. Thoda gaur. Ding ding ding. Rona kyun hai? Tum hi vela hi baitha ho. ਦਬਾ ਜਾ ਇਹਨੇ ਕੋਈ ਕੰਮ ਨਹੀਂ ਕਰਨਾ ਨਾ ਕਰਨ ਦੇਣਾ ਜਿਵੇਂ ਮਗਰ ਉਹਦੇ ਪੈਦੇ ਰਾਜੋ ਕੰਮ ਕਰੇਗਾ ਕਹਿੰਦੀ ਉਹਨ ਅਮਰੀਕਾ ਘਾਲ ਦਿਓ ਮੇਰੀ ਭੈਣ ਮੇਰੀ ਮਾਂ ਦੀ ਨਿਸ਼ਾਨੀ ਮੇਰੀ ਨਾਨੀ ਦੀ ਨਿਸ਼ਾਨੀ ਮੇਰੇ ਪਿਓ ਦੀ ਨਿਸ਼ਾਨੀ ਕਿਆਮਤ ਦੀ ਨਿਸ਼ਾਨੀ ਆਏ ਮੇਰਾ ਮੇਰੀ ਭੈਣ ਇਹਨੇ ਦਿਨਾਂ ਬਾਅਦ ਭੈਣ ਦੀ ਯਾਦ ਆਈ ਹੈ ਤੇਰਾ ਕੀ ਖਿਆਲ ਹੈ ਭੈਣ ਤੈਨੂੰ ਖਤ ਨਹੀਂ ਪਹੁੰਚਿਆ ਨਹੀਂ ਵੀਰਾ ਨਹੀਂ ਪਹੁੰਚਿਆ ਆਹ ਤੇਰੀ ਸੌਂ ਮੈਂ ਲਿਖੇ ਨਹੀਂ ਤੇ ਪਹੁੰਚਣਾ ਕਿੱਥੋਂ ਸੀ ਯਾਨੀ ਕਿ ਕਬੂਤਰ ਰੁੱਕਾ ਲੈ ਕੇ ਨਹੀਂ ਆਇਆ ਕਬੂਤਰ ਆਇਆ ਪਰ ਰੁੱਕਾ ਨਹੀਂ ਸੀ ਉਹ ਮੈਂ ਮਿਸ ਕਾਲ ਮਾਰੀ ਸੀ ਵੇਖੋ ਮੇਰੀ ਭੈਣ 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 ਕਰਨ ਮੈਂ ਕਹਿੰਦਾ ਭੈਣਾ ਮੈਂ ਤੈਨੂੰ ਮਿਲ ਤੇਰੀ ਮੈਨੂੰ ਇੰਨੀ ਯਾਦ ਆਈ ਹੈ ਤੇਰੀ ਖਾਤਰ ਮੈਂ ਨਿਕਲਿਆ ਘਰੋਂ ਤੇਰੇ ਵਾਸਤੇ ਸੂਟ ਲਿੱਤਾ ਚੂੜੀਆਂ ਲਿੱਤੀਆਂ ਪਨਵਈਏ ਵਾਸਤੇ ਫੱਕ ਲਿੱਤੀ ਫੇਰ ਵੀਰਾ ਮੈਂ ਭੈਣਾ ਮੈਂ ਅਸਲ 'ਚ ਮੈਂ ਸੋਚ ਰਿਹਾ ਸੀ ਕਿ ਮੈਂ ਆਪਣੀ ਭੈਣ ਨਾਲ ਜਾਵਾਂ ਤੇ ਕੋਈ ਖੁਸ਼ਖਬਰੀ ਲੈ ਕੇ ਜਾਵਾਂ ਕੀ ਖੁਸ਼ਖਬਰੀ ਗਿੱਧੇ ਪਾ ਲਓ ਕਾਦੀਆਂ ਖੁਸ਼ੀਆਂ ਪਾਉਣ ਦੇ ਕਾਦੇ ਗਿੱਧੇ ਉਹ ਮੇਰੇ ਮੁੰਡੇ ਨੇ ਤੁਹਾਡੀ ਕੁੜੀ ਨਾਲ ਵਿਆਹ ਕਰਨ ਤੇ ਰਾਜ਼ੀ ਹੋ ਗਿਆ ਇਹ ਮੈਂ ਕਿਹਾ ਇਹ ਮੇਰਾ ਗੁੱਸਾ ਠੰਡਾ ਹੋ ਗਿਆ 30 ਵਰਿਆਂ ਦਾ ਮੇਰਾ ਗਿਲਾ ਲੱਥ ਗਿਆ ਆਪਣੇ ਆਪਣੇ ਹੁੰਦੇ ਨਹੀਂ ਸਹੀ ਮੇਰੇ ਸਿਰ ਤੋਂ ਬੋਝ ਰਹਿ ਗਿਆ ਇਹ ਕਿੱਥੇ ਮੇਰਾ ਪੁੱਤਰ ਮੈਂ ਕਹਿੰਦਾ ਕਿੱਥੇ ਹੀ ਆਇਆ ਸੀ ਅੱਛਾ ਜਹਾਜ਼ 'ਚ ਨਰਸਾਂ ਨੇ ਉਹਦੀ ਉਹ ਖਿਦਮਤ ਕੀਤੀ ਹੈ ਓਏ ਜਹਾਜ਼ 'ਚ ਕਿਹੜੀਆਂ ਨਰਸਾਂ ਹੁੰਦੀਆਂ ਉਹਦੇ ਅੱਗੇ ਪਿੱਛੇ ਡਾਕਟਰ ਪਏ ਸਨ ਅੱਛਾ ਲਓ ਬਾਹਰ ਆਇਆ ਡਾਕਟਰ ਨੂੰ ਲੈ ਗਏ ਡਾਕਟਰਾਂ ਦੇ ਡਾਕਟਰ ਪ੍ਰਾਹੁਣੇ ਡਾਕਟਰ ਨਹੀਂ ਉਹ ਪਾਗਲ ਹੈ ਪੁੱਤਰ ਤੁਹਾਡਾ ਪਾਗਲ ਹੈ ਹੈ ਇਹ ਮੈਂ ਕਿਤਾ ਖੁਸ਼ੀ ਨਾਲ ਨਹੀਂ ਪਾਉਣ ਡਿਆ ਜਿਹੜਾ ਮੈਂ ਪਹਿਲੇ ਕਿਤਾ ਪਾਇਆ ਮੈਂ ਵਾਪਸ ਲੈਣ ਡਿਆ ਮੈਂ ਬਤਾਤਾ ਕੀ ਕਹਿੰਦਾ ਮੈਨੂੰ ਨਿਕਲ ਜਾ ਕਿੱਥੇ ਜਾ ਬੇ ਸ਼ਰਮ ਕੋਨੂੰ ਬੇ ਸ਼ਰਮ ਕਹਿਣ ਡਿਆ ਗੁਰਬਤ ਸਾਡੇ ਮਜ਼ਾਕ ਉਡਾਣ ਡਈ ਏ ਕੋਈ ਗੁਰਬਤ ਕਰ ਪਤਰੀ ਮੈਂ ਤੈਨੂੰ ਕੋਈ ਗੁਰਬਤ ਨਹੀਂ ਐ ਇੱਧਰ ਵੇ ਇੱਧਰ ਵੇ ਮੁੰਡੇ ਹੁੰਦੇ ਨੇ ਮਾਂ ਪਿਓ ਵਾਸਤੇ ਮਕਾਨ ਬਣਾਉਂਦੇ ਨੇ ਭੈਣਾਂ ਵਾਸਤੇ ਜਹੇਜ਼ ਬਣਾਉਂਦੇ ਨੇ ਇਹ ਮਾਂ ਦੀ ਵੀਡੀਓ ਬਣਾਉਣ ਡਿਆ ਆ ਕੋਈ ਸਿੱਧਾ ਕੰਮ ਆਉਂਦਾ ਤੈਨੂੰ ਕੋਈ ਸਿੱਧਾ ਕੰਮ ਕਰ ਲੈਣਾ ਕੀ ਸਿੱਧਾ ਹੋ ਗਿਆ ਮੁਬਾਰਕ ਹੋਵੇ ਪੁੱਤਰ ਸਾਇੰਸਦਾਨ ਹੋ ਗਿਆ ਮੈਂ ਕਹਿੰਦੀ ਹਾਂ ਛੱਡੋ ਪਰ ਉਹਨੂੰ ਗੁੱਡੀ ਦਾ ਕੀ ਕਰਨਾ ਜੇ ਸ਼ਰਮਾ ਗਈ ਏ ਸ਼ਰਮਾ ਵਾਲੀ ਏ ਤੇ ਸ਼ਰਮਾ ਗਈ ਏ ਬੇਸ਼ਰਮਾ ਤੇ ਤੂੰ ਨਹੀਂ ਬੇਸ਼ਰਮ ਸਾਰਾ ਦਿਨ ਬੁੱਢੀ ਕੋਲ ਬੈਠਾ ਰਹਿਣ ਅਮਰੀਕਾ ਜਾ ਕੇ ਮੈਨੂੰ ਕੁੱਤੇ ਨੂੰ ਆਣੇ ਪਏ ਮੈਨੂੰ ਆ ਲਾਂਗਾ ਇੱਥੇ ਨੀ ਮੈਂ ਕੰਮ ਕਰਨਾ ਅਮਰੀਕਾ ਕੁੱਤੇ ਨੂੰ ਆ ਲੈਣ ਇੱਥੇ ਕਿਉਂ ਨੀ ਕੁੱਤੇ ਨੂੰ ਆਉਂਦਾ ਇੱਥੋਂ ਦੇ ਕੁੱਤੇ ਆਪ ਹੀ ਨੀ ਨਾਂਦੇ ਹਾਲੇ ਵੀ ਮੇਰੀ ਗੱਲ ਮੰਨ ਲੈ ਕੌੜਾ ਘਰ ਦਾ ਮੁੰਡਾ ਸ਼ਰੀਫ ਹੈ ਖਾਨਦਾਨੀ ਹੈ ਮੇਰੇ ਕੋਲ ਪੜਿਆ ਲਿਖਿਆ ਆ ਪੜਿਆ ਲਿਖਿਆ ਜੇ 4 ਦਿਨ ਜੇਲ੍ਹ ਚ ਰਹਿੰਦਾ ਤੇ 4 ਦਿਨ ਬਾਹਰ ਰਹਿੰਦਾ ਵੇ ਆ ਕੋਈ ਹਾਏ ਹਾਏ ਯਾਰ ਮੈਨੂੰ ਪੁੱਛ ਕੇ ਪੁੱਤਰ ਡਰਿਆ ਤੇ ਨਹੀਂ ਪੁੱਤਰ ਇਹ ਮੈਨੂੰ ਗੱਲ ਦੱਸੇ ਨਾ 11 ਮਹੀਨੇ ਹੋ ਗਏ ਮੁੰਡਾ ਤੇਰੇ ਕੋਲ ਪਾਇਆ ਕੀ ਸਿਖਾਇਆ ਈ 11 ਮਹੀਨੇ ਮੇਰੇ ਕੋਲ ਪਾਇਆ ਨਾ 2 ਮਹੀਨੇ ਆਪਣੇ ਕੋ ਪਾਓ ਤੁਹਾਨੂੰ ਪਤਾ ਲੱਗੇ ਤੁਸੀਂ ਬੱਚਾ ਕੀ ਜੰਮਿਆ ਅਜੇ ਕਿਉਂ ਜੀ ਐਡੇ ਮੂੰਹ ਵਾਲਾ ਮੁੰਡਾ ਮੂੰਹ ਹੀ ਮੂੰਹ ਹੈ ਅਕਲ ਹੈ ਹੀ ਨਹੀਂ ਉਹਨੂੰ ਗੱਡੀ ਦਾ ਟਾਇਰ ਖੋਲਣਾ ਹੋਵੇ ਮਾਸੀ ਚੈੱਕ ਲਾਉਣਾ ਪੈਂਦਾ ਈ ਉਹਨੂੰ ਗੱਡੀ ਥੱਲੇ ਵਾੜਨਾ ਹੋਵੇ ਉਹਦਾ ਮੂੰਹ ਨੰਗਾਉਣ ਲਈ ਚੈੱਕ ਲਾਉਣਾ ਪੈਂਦਾ ਥੱਲੇ ਸਾਰਾ ਚੈੱਕ ਮੁੱਕ ਜਾਂਦਾ ਉਹਦਾ ਮੂੰਹ ਫੇਰ ਇਹਨੇ ਇਹਨੇ ਬੰਪਰ ਨਾਲ ਫਸ ਜਾਂਦਾ ਈ ਇਹਨਾਂ ਬੱਚਾ ਤੁਸੀਂ ਜੰਮਿਆ ਜਦੋਂ ਦਾ ਮੇਰੀ ਵਰਕਸ਼ਾਪ 'ਚ ਆਇਆ ਮੇਰੇ ਸਾਰੇ ਗਾਹਕ ਦੁੜਾ ਛੱਡੇ ਨੇ ਜਿਹੜਾ ਬੰਦਾ ਗੱਡੀ ਲੈ ਕੇ ਆਉਂਦਾ ਉਹਨੂੰ ਕਹਿੰਦਾ ਜੀ ਨਾਲ ਦੀ ਵਰਕਸ਼ਾਪ 'ਚ ਲੈ ਜਾਓ ਮੇਰਾ ਉਸਤਾਦ ਤੇਲ ਪੀਂਦਾ ਹੈ ਆ ਤੇ ਉਹਨੇ ਤੇਲ ਪੀਂਦਾ ਵੇਖਿਆ ਹੋਏਗਾ ਨਾ ਤੇਲ ਪੀਂਦਾ ਵੇਖਿਆ ਹੋਏਗਾ
ਮੈਂ ਚੱਲਿਆ ਸ਼ੇਖ ਸਾਹਿਬ ਵਾਲੇ ਉਧਾਰ ਲੈਣ। ਪਹਿਲੇ ਗਿਆ ਸਾਂ ਉਦੋਂ ਕੀ ਬਣਿਆ? ਉਹ ਪਹਿਲੇ ਗਿਆ ਸਾਂ ਬੂਹੇ ਤੇ ਜਿਹੜਾ ਮੰਦਰ ਵੇਖਿਆ ਵੇਖ ਕੇ ਵਾਪਸ ਕੀ ਉੱਥੇ ਇੱਕ ਫਕੀਰ ਕਹਿਣ ਡਿਆ ਸੀ ਸ਼ੇਖ ਸਾਹਿਬ ਅੱਲਾ ਦੇ ਨਾਂ ਦਾ ਕੁਛ ਦਿਓ, ਉਹ ਅੰਦਰੋਂ ਸਾਈਕਲ ਲਿਆ ਕੇ ਉਹਨੂੰ ਝੂਠੇ ਦੇਣ ਲੱਗ ਪਏ। ਸਲਾਬੇ ਦੇ ਛੱਡੇ ਨੇ ਮਾਸੀ, ਤੈਨੂੰ ਮੈਂ ਕੀ ਦੱਸਾਂ। ਇੱਕ ਸ਼ੇਖ ਸਾਹਿਬ ਰੋਜ਼ਿਆਂ 'ਚ ਰੋਜ਼ਿਆਂ 'ਚ ਕੈਲੰਡਰ ਵੰਡਣ ਡਿਆ ਸੀ, ਫਿਰ ਕੈਲੰਡਰ ਵੰਡਣ 'ਚ ਵੀ ਕੰਜੂਸ ਸੀ। ਮੈਂ ਕਿਹਾ ਸ਼ੇਖ ਸਾਹਿਬ ਇਹ ਕੈਲੰਡਰ ਮੈਨੂੰ ਦੇ ਦੇ, ਕਹਿੰਦੇ ਅੱਜ ਰੋਜ਼ਾ ਕਿਨਵਾ। ਮੈਂ ਕਿਹਾ ਦੱਸਵਾਂ, ਕਹਿੰਦੇ ਤੇਰਾ ਜ਼ਿਹਨ ਐਡਾ ਅੱਛਾ, ਤੂੰ ਕੈਲੰਡਰ ਕੀ ਕਰਨਾ? ਵੀ ਛਪਾਏ ਨੇ ਤਾਂ ਵੰਡਣ ਲਈ ਛਪਾਏ ਨੇ, ਵੰਡੋ ਵਿੱਚੋਂ। ਮਾਸੀ ਤੂੰ ਤਾਂ ਮੈਨੂੰ ਇੱਕ ਗੱਲ ਦੱਸ ਕੀ, ਮੈਂ ਜਿਹੜੀ ਗੱਲ ਸੁਣੀ ਆ ਫੀਕੇ ਵਾਲੀ, ਤੂੰ ਵਾਕਈ ਫੀਕੇ ਨੂੰ ਅਮਰੀਕਾ ਭੇਜਣ ਲੱਗੀ? ਨਾ ਤੈਨੂੰ ਕਿਹੜੀ ਭੀੜ ਉੱਠਣ ਡਈ ਹੈ ਵੇ, ਦਫਾ ਵੀ ਹੋ। ਮਾਸੀ ਫੀਕਾ ਅਮਰੀਕਾ ਨਹੀਂ ਜਾ ਸਕਦਾ। ਕਿਉਂ ਜੀ? ਓਏ ਇਸ ਕੱਲ ਵੇਲਾ ਹੋਏਗਾ ਤੇ ਕਿਸੇ ਪਾਸੇ ਜਾਏਗਾ ਨਾ। ਆਹੇ ਵੇ ਕੌਣ ਹੈ ਨਾ ਮੁਰਾਦ? ਮਾਸੀ ਉਹ ਚਾਚਾ ਟਾਈਮ ਦੀ ਕੁੜੀ, ਹਾਂ ਫੀਕੇ ਨੂੰ ਗੰਢੇਰੀਆਂ ਮਾਰਦੀ ਹੂੰ। ਹਾਏ ਸਿਰ ਚ ਜਿੱਥੇ ਮਰਜ਼ੀ ਵੱਜੇ ਗੰਢੇਰੀ ਦੀ ਮਰਜ਼ੀ ਹੂੰ। ਸਾਡੇ ਮਾਲਕ ਨੀ ਉੱਤੇ ਰਹਿੰਦੇ ਇਹਨਾਂ ਦੀ ਕੁੜੀ ਜਿਹੜੀ ਲਾਜ? ਮਾਸੀ ਫੀਕੇ ਨੂੰ ਨਾ ਰੋੜੇ ਦੇ ਉੱਤੇ ਰੁੱਕੇ ਲਪੇਟ ਲਪੇਟ ਮਾਰਦੀ। ਹਾਏ ਮੇਰਾ ਭੋਲਾ ਪੁੱਤਰ। ਭੋਲਾ ਨੀ, ਸਾਰੇ ਰੁੱਕੇ ਇਕੱਠੇ ਕਰਕੇ ਰੱਦੀ ਵਾਲੇ ਨੂੰ ਵੇਚ ਆਉਂਦਾ ਈ। ਹਾਂਜੀ ਉੱਤੇ ਜਿਹੜੇ ਸ਼ੇਰ ਲਿਖੇ ਹੁੰਦੇ ਨੇ, ਕਹਿੰਦਾ ਮੈਂ ਲਿਖੇ ਨੇ ਮੈਂ ਮਿਰਜ਼ਾ ਤਾਲਬ ਆ। ਲੋਕਾਂ ਨੂੰ ਕਹਿੰਦਾ ਜੀ ਮੈਂ ਜਵਾਦ ਆ, ਮੈਂ ਤੈਨੂੰ ਗਾਣੇ ਵੀ ਲਿਖ ਲੈ ਕੇ ਦਿੰਦਾ। ਹਾਂਜੀ ਵੇ ਗੱਲ ਸੁਣ, ਦੁਆ ਕਰਕੇ ਮੇਰਾ ਫੀਕਾ ਅਮਰੀਕਾ ਟੋਰ ਜਾਵੇ। ਮਾਸੀ ਫੀਕਾ ਇੱਕ ਮਿੰਟ 'ਚ ਅਮਰੀਕਾ ਜਾ ਸਕਦੇ? ਉਹ ਕਿਵੇਂ? ਇਹਨੂੰ ਬੋਰੀ 'ਚ ਪਾ ਕੇ ਬਿਲਟੀ ਕਰਾ ਦੇ, ਬੋਰੀ 'ਤੇ ਅਸਾਮਾ ਲਿਖ ਦੇ, ਬੁਸ਼ ਨੇ ਆਪ ਹੀ ਛਡਾ ਲੈਣਾ। ਮਾਰ ਗਿਆ ਯਾਰ, ਮਾਰੋ ਫੁੱਪੀ, ਇਸੇ ਉਧਰ ਮਾਰੋ ਜਾਂ ਇਸੇ ਪਾਣੀ ਵੀ ਨਾ ਮਿਲੇ। ਉਧਰ ਹੀ ਮਾਰਨ ਲਈ ਇੱਧਰ ਕੌਣ ਸਾ ਨਲਕਾ ਲੱਗਾ ਹੈ? ਮੈਂ ਬਕਵਾਸਾ ਕਰ ਰਿਹਾ, ਉਹ ਵੱਡੇ ਲੋਕ ਨੇ, ਅਮੀਰ ਲੋਕ ਲੈ ਵੱਡੇ ਲੋਕ। ਉੱਤਰ ਕਿੱਧਰ ਆਏ ਆ ਬਾਨੋ? ਵੋ ਐਕਚੁਅਲੀ ਬਾਅਦ 'ਚ ਪੁੱਪੋ, ਮੈਂ ਆਪਣੇ ਲੈਂਡ ਕਰੂਜ਼ਰ ਪਰ ਸ਼ੋਪਿੰਗ ਕਰਨੇ ਜਾ ਰਹੀ ਥੀ ਤੋ ਮੰਮੀ ਕਾ ਮੋਬਾਈਲ ਪਰ ਫੋਨ ਆਇਆ ਕਿ ਤੁਮ ਆਪਣੇ ਪੁੱਪੇ ਕੇ ਘਰ ਜਾਣਾ ਆਪਣੇ ਲੈਂਡ ਕਰੂਜ਼ਰ ਪਰ, ਔਰ ਉਨਸੇ ਕਹਿਣਾ ਕਿ ਕਭੀ ਆਪਣੇ ਟਾਂਗੇ ਪਰ ਬੈਠ ਕੇ ਹਮਾਰੇ ਘਰ ਵੀ ਆ ਜਾਏ। ਓਏ ਸਾਡਾ ਟਾਂਗਾ ਤੇ ਤੁਹਾਡੀ ਲੈਂਡ ਕਰੂਜ਼ਰ? ਯੈਸ। ਲੈਂਡ ਕਰੂਜ਼ਰ ਨੂੰ ਬਾਹਰ ਪੱਠੇ ਪਾਏ ਨੇ ਕਿ ਨਹੀਂ? ਲਿਓ ਵੱਡੇ ਲੋਕ ਨੇ ਲੈਂਡ, ਉਹਨਾਂ ਕੋਲ ਮੋਬਾਈਲ ਵੀ ਹੈ ਤੇ ਕਰੂਜ਼ਰ ਵੀ ਹੈ। ਲੈਂਡ ਕਰੂਜ਼ਰ ਕੋਈ ਨਹੀਂ ਅੰਮੀ, ਇਹਦਾ ਨਾ ਜਿਹੜਾ ਅੱਬਾ ਉਹ ਵਾਜਾ ਵਜਾਉਂਦਾ ਹੀ ਇਹਨਾਂ ਦੀ ਬੈਂਡ ਕਰੂਜ਼ਰ ਹੈ। ਪੀ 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 ਦਫਾਓ ਗੱਲ ਸੁਣ ਬਾਨੋ, ਤੂੰ ਗੁੱਡੀ ਕੋਲ ਬਹਿ ਜਾ, ਮੈਂ ਨਾਲ ਵਾਲਿਆਂ ਦੇ ਘਰ ਜਾਣ ਦੀਆਂ ਹੁਣੇ ਆਨੀ ਆ। ਮੇਰੀ ਧੀ ਇੱਥੇ ਨਵੀਂ ਆਖੇ ਕੀ ਤਕਲੀਫ ਹੈ ਵੇ? ਨਾ ਨਾ ਬੈਠੀ ਜਾ, ਤੇਰਾ ਕਰੇ ਤੇ ਬੁੱਬੋ ਨਾਲ ਤੇ ਮਾਰਦੀ ਨਹੀਂ ਤੂੰ ਫੀਕੇ ਨੂੰ ਗੰਢੇਰੀਆਂ? ਆ ਤੈਨੂੰ ਇਹ ਦੁੱਖੇ ਕਿ ਮੈਂ ਤੈਨੂੰ ਕਿਉਂ ਨਹੀਂ ਗੰਢੇਰੀਆਂ ਮਾਰਦੀ? ਮੈਨੂੰ ਕਿਉਂ ਮਾਰਨੀ? ਮੈਨੂੰ ਯਰਕਾਨ ਹੋਇਆ ਗੰਢੇਰੀਆਂ ਖਾਂਦਾ ਫਿਰਾਂ? ਤੁਹਾਡਾ ਪਾਗਲ ਹੈ ਸਮਝ ਮੈਨੂੰ? ਉਹਨੂੰ ਗੰਢੇਰੀਆਂ ਮਾਰਦੀ, ਮੈਨੂੰ ਨਹੀਂ ਮਾਰਦੀ, ਮੈਂ ਪਤਲਾ ਨਿਸ਼ਾਨਾ ਨਹੀਂ ਵੱਜਦਾ ਹੋਣਾ ਹੈ ਨਾ। ਬਦਤਮੀਜ਼ਾ ਬਦਤਮੀਜ਼, ਮੈਂ ਬੂਹੇ ਦੇ ਕੋਲ ਖਲੋ ਕੇ ਤੇਰੀ ਸਾਰੀ ਚੁਗਲੀਆਂ ਸੁਣ ਲਈਆਂ ਨੇ। ਤੂੰ ਤੇ ਉਂਝ ਹੀ ਮੇਰੇ ਤੇ ਗੁੱਸਾ ਕੱਢਣਾ ਹੀ। ਕਾਹਦੇ ਲਈ? ਤੈਨੂੰ ਮੈਂ ਆਪਣੀ ਫੋਟੋ ਨਹੀਂ ਨਾ ਦਿੱਤੀ? ਦੋ ਤਿੰਨ ਖਚਾਈਆਂ ਸੀ ਬਸ ਵੰਡੀਆਂ ਗਈਆਂ, ਹੁਣ ਮੈਂ ਠੇਕਾ ਲਿਆ ਸਾਰੇ ਮਹੱਲੇ ਦਾ। ਹਾਏ ਹਾਏ ਐਡਾ ਤੂੰ ਸ਼ਾਰੂ, ਤੂੰ ਵੀ ਐਡੀ ਧਰੂਈ ਚਾਵਲਾ। ਬਕਵਾਸ ਬੰਦ ਕਰ, ਤੇਰੇ ਵਰਗੇ ਮੂੰਹ ਨਾ ਬੱਚਿਆਂ ਨੇ ਦੀਵਾਰਾਂ ਤੇ ਬਣਾਏ ਹੁੰਦੇ ਨੇ। ਤੇ ਠੀਕ ਹੈ, ਬੱਚਿਆਂ ਨੂੰ ਸਨੀ ਦੇਵਲ ਬਣਾਉਣ ਦਾ ਸ਼ੌਕ ਹੁੰਦਾ। ਹਾਏ ਐਡਾ ਤੂੰ ਸਨੀ ਦੇਵਲ ਦੇਵਲ, ਆਰਾਮ ਨਾਲ ਬੈਠੀ। ਅੱਛਾ ਆਰਾਮ ਨਾਲ ਗੱਲ ਕਰ, ਮੈਂ ਤੈਨੂੰ ਇੱਕ ਦੇਣੀ ਮੂੰਹ। ਜੇ ਤੂੰ ਮੈਨੂੰ ਹੱਥ ਫੜਾ ਦੇਵੇਂ ਮੇਰੀ ਜ਼ਿੰਦਗੀ ਨਾ ਬਣ ਜਾ, ਤੇਰੀ ਖਾਤਰ ਪੂਰੀ ਵਰਕਸ਼ਾਪ ਵੇਚ ਦਾ, ਚਾਕੀਆਂ ਦੇ ਢੇਰ ਲੱਗੇ ਨੇ ਉਹ ਵੇਚ ਦਾ, ਮੋਬਾਈਲ ਤੇ ਪੀਪੇ ਭਰੇ ਨੇ ਉਹ ਵੇਚ ਦਿਆ, ਤੇਰੀ ਖਾਤਰ ਜੋ ਲੱਭੇ ਮੈਂ ਵੇਚ ਦਾ ਡੱਡ। ਉਸਤਾਦ ਜੀ ਮੈਂ ਤੇ ਸੁਣਿਆ ਸੀ ਉਸਤਾਦ ਪਿਓਵਾ ਬਜਾ ਹੁੰਦਾ, ਤੂੰ ਤੇ ਬੜਾ ਹੀ ਘਟੀਆ ਨਿਕਲਿਆ ਗਾਮਿਆ। ਗੱਲ ਸੁਣੇ ਨਾ, ਓਏ ਘਰ ਤੇ ਆ ਪਾਲਿਆ ਮਸਤਾ, ਓਏ ਉਸਤਾਦ ਪਿਓਵਾ ਬਜਾ ਹੁੰਦਾ, ਹੋਰ ਉਸਤਾਦ ਕੀ ਤਬਲਾ ਬਜਾ ਹੁੰਦਾ ਹੈ। ਤੈਨੂੰ ਮੈਂ ਮਸ਼ੀਨ ਖੋਲਣ ਦਾ ਕਹਿ ਗਿਆ, ਇਧਰ ਕਿਧਰ ਖੱਜਲ ਹੋਣ ਡਿਆ। ਮੈਂ ਇੱਥੇ ਤੇਰੇ ਭੇਤ ਖੋਲਣ ਆ ਗਿਆ। ਇਹਦੇ ਨਾਲ ਵਿਆਹ ਕਰਨਾ ਹੀ? ਹਾਂ, ਜਿਹਨੂੰ ਅਕਲ ਦਾ ਘਾਟ ਹੈ। ਓ ਤੈਨੂੰ ਬੜੀ ਅਕਲ ਹੈ, ਪਜਾਮਾ ਕੁੜਤਾ ਇਕੱਠਾ ਹੀ ਸਵਾ ਲਿਆ ਹੋਇਆ ਈ, ਇੱਕ ਚੀਜ਼ ਲਾਣੀ ਪਵੇ ਨਾਲ ਦੂਜੀ ਵੀ ਲਾਓ। ਮਿਸਤਰੀਆਂ ਦੇ ਕੱਪੜੇ ਇਹੋ ਜਿਹੇ ਹੁੰਦੇ ਨੇ। ਇਹ ਮਿਸਤਰੀ ਕੀ ਗਿਫਟ ਪੈਕ ਹੋਏ ਹੁੰਦੇ ਨੇ। ਆਪ ਤੂੰ ਸੀਨੀਅਰ ਕੈਦੀਆਂ ਦਾ ਸੂਟ ਪਾ ਕੇ ਵਰਕਸ਼ਾਪ ਆ ਜਾਂਦਾ। ਇਹ ਲਾਈਨਿੰਗ ਵਾਲਾ ਚੈੱਕ ਹੈ, ਜਾਹਿਲ ਆਦਮੀ, ਤੁਮੇ ਕਿਆ ਪਤਾ ਹੋ, ਤੁਮ ਤਾਂ ਹੋਈ ਭੂਤਨੀ ਦੇ ਨੂੰ ਉਰਦੂ ਚ ਕੀ ਕਹਿੰਦੇ ਨੇ? ਉਸੇ ਕਹਤੇ ਹੈ ਭੂਤਨੀ ਕਾ, ਤੁਮ ਤਾਂ ਹੋਈ ਭੂਤਨੀ ਕੇ। ਐ ਕਿਡੀ ਟ੍ਰਾਂਸਲੇਟਰ ਰੱਖੀ ਨਾਲ,
ਇਹ ਤੂੰ ਗੱਲ ਪੰਜਾਬੀ ਚ ਕਹਿਣਾ ਤਾਂ ਲੜਾਈ ਚ ਵਜ਼ਨ ਨਾ ਰਹਿੰਦਾ ਜ਼ਰਾ। ਜਬ ਲੜਾਈ ਉਰਦੂ ਮੇ ਹੋ ਰਹੀ ਹੈ ਤੋ ਭੂਤਨੀ ਕਿਉਂ ਪੰਜਾਬੀ ਮੇ ਆਏ? ਹਾਂ, ਉਰਦੂ ਚ ਕਾਹਦੀ ਲੜਾਈ? ਹਲੀਮ ਵਾਲੇ ਨਾਲ ਲੜਨ ਡਿਆ ਤੂੰ? ਹਲੀਮ ਵਾਲੇ ਚਮਚੇ ਨਾਲ ਲੜਨਾ ਪਿਆ। ਬਦਤਮੀਜ਼, ਬੇਵਕੂਫ, ਏਡਾ ਬੰਦ ਦਿਮਾਗ ਇਹਦਾ। ਇਹਨੂੰ ਮੈਂ ਕਿਹਾ ਗੱਡੀ ਦਾ ਇੰਜਣ ਖੋਲ, ਪਿੱਛੋਂ ਡਿੱਗੀ ਖੋਲ ਕੇ ਕਹਿੰਦਾ ਉਸਤਾਦ ਜੀ ਇੰਜਣ ਚੋਰੀ ਹੋ ਗਿਆ। ਤੇ ਵਿੱਚ ਇੰਜਣ ਲਿਆ ਹੀ ਨਹੀਂ ਸੀ, ਅਸੀਂ ਕੀ ਕਰੀਏ? ਇੰਜਣ ਪਿੱਛੇ ਹੁੰਦਾ ਕਿ ਅੱਗੇ ਹੁੰਦਾ ਹੀ? ਅੱਗੇ ਹੁੰਦਾ ਤੇ ਗੱਡੀ ਪੁੱਠੀ ਕਰਕੇ ਖਿਲਾਰੋ। ਤੁਹਾਨੂੰ ਨਹੀਂ ਪਤਾ ਸ਼ਗਿਰਦ ਗੱਡੀ ਅਲ ਜਾ ਰਹੀ ਹੈ? ਗੱਡੀ ਪੁੱਠੀ ਖੜੀ ਕਰੀਏ ਤੂੰ ਨਹੀਂ ਉੱਤੋਂ ਦੀ ਆ ਸਕਦਾ। ਮੈਨੂੰ ਫੇਰਾ ਪਵਾਉਣਾ ਗੱਡੀ ਨਾ ਪੁੱਠੀ ਕਰਨਾ? ਤੂੰ ਮੇਰਾ ਉਸਤਾਦ ਹੈ ਕਿ ਗੱਡੀ ਦਾ ਉਸਤਾਦ ਹੈ? ਤੂੰ ਫੇਰਾ ਲਾ ਲਾ, ਤੇਰਾ ਕੀ ਟਾਇਰ ਪਾਟਾ ਹੈ? ਬਦਤਮੀਜ਼ ਆਦਮੀ, ਐਡਾ ਬੇਵਕੂਫ ਹੈ, ਮਾਰਕੀਟ 'ਚ ਕਬਾੜੀ ਆਇਆ ਲੋਹਾ ਖਰੀਦਣ, ਆ ਕੇ ਕਹਿੰਦਾ ਲੋਹਾ ਵੇਚ, ਐਲਾਨਤੀ ਨੇ ਸਾਰੇ ਹਜ਼ਾਰ ਵੇਚਤੇ। ਤੇ ਲੋਹੇ ਦੇ ਹੀ ਹੁੰਦੇ ਨੇ, ਹੋਰ ਪਲਾਸਟਿਕ ਦੇ ਹੁੰਦੇ ਨੇ? ਇਹ ਤੋਲ ਕੇ ਵੇਚਣ ਵਾਲੇ ਨੇ, ਮਹਿੰਗੇ ਆਉਂਦੇ ਨੇ ਇਹ। ਉਹ ਕਿਹੜੇ ਮਹਿੰਗੇ, 125 ਦੇ ਸਾਰੇ ਵਿਕ ਗਏ ਹਨ। ਵੇਖੀ ਇਹਨੇ ਦੇ ਗਏ ਸੀ ਖਰੀਦਣ ਜਾ, ਤੈਨੂੰ ਪਤਾ ਲੱਗਿਆ ਕਿੰਨੇ ਦੇ ਆਉਂਦੇ ਨੇ? ਤੇ ਨਾ ਖਰੀਦੋ ਵੇਚੀ ਜਾਓ, ਅਕਲ ਬੜੀ ਕੇ ਬੱਕਰਾ। ਕੁਛ ਨਹੀਂ ਵੱਡਾ ਤੇਰਾ, ਸਿਰਫ ਮੂੰਹ ਵੱਡਾ ਹੈ। ਐਡਾ ਵੱਡਾ ਮੂੰਹ ਲੈ ਕੇ ਵਰਕਸ਼ਾਪ 'ਚ ਬਹਿ ਜਾਂਦਾ, ਗਾਹਕ ਬਾਹਰੋਂ ਹੀ ਵੇਖ ਕੇ ਕਹਿੰਦਾ ਰਸ਼ ਬਹੁਤ, ਅੱਗੇ ਚੱਲਨੇ ਆ। ਚਲੋ ਵੀ ਆਪ ਸੁੱਕਾ ਮੂੰਹ ਲੈ ਕੇ ਬਹਿ ਜਾਂਦਾ, ਗਾਹਕ ਕਹਿੰਦਾ ਓਏ ਉਸਤਾਦ ਬਿਮਾਰ ਹੈ, ਅੱਗੇ ਚੱਲਨੇ ਆ। ਐਡਾ ਵੱਡਾ ਮੂੰਹ ਹੈ, ਨਾ ਹੀ ਕੋਈ ਸ਼ੇਪ ਕਰਾਉਣ ਗਿਆ, ਨਾ ਹੀ ਅੱਧੀ ਸ਼ੇਪ ਕਰਕੇ ਬਹਿ ਗਿਆ। ਮੈਂ ਕਿਹਾ ਕੀ ਹੋਇਆ? ਕਹਿੰਦਾ ਭਾਈ ਐਡਾ ਮੂੰਹ ਹੈ, ਉਸ ਤਰ੍ਹਾਂ ਗਰਮ ਹੋ ਗਿਆ ਹੈ। ਹੈ ਸ਼ੇਪ ਕਰਾਉਣ ਗਿਆ, ਨਾ ਹੀ ਕਹਿੰਦਾ ਅਗਲੇ ਸਾਲ ਆਈ, ਹਲੇ ਮੇਰੇ ਬਲੇਡ ਨੇ ਬੱਚਾ ਨਹੀਂ ਦਿੱਤਾ। ਇਹ ਸ਼ੇਪ ਕਰਾਉਣ ਜਾਵੇ ਤਾਂ ਨਾ ਹੀ ਆਪਣੀ ਬੀਵੀ ਨੂੰ ਕਹਿੰਦਾ ਅੱਛਾ ਭਲੀਏ ਮੈਂ ਚੱਲਾਂ ਸ਼ੇਪ ਕਰਨ, ਮੈਨੂੰ ਪਤਾ ਨਹੀਂ 8 ਦਿਨ ਲੱਗਣੇ ਆ 10 ਦਿਨ ਲੱਗਣੇ ਆ, ਤੂੰ ਬੱਚੇ ਲੈ ਕੇ ਤੇ ਅੰਮੀ ਵੱਲੋਂ ਹੋਇਆ ਹੈ। ਇਹ ਸ਼ੇਪ ਕਰਾਉਣ ਜਾਏ ਨਾ ਹੀ ਕਹਿੰਦਾ ਸਾਰੇ ਭਰਾ ਇਕੱਠੇ ਆਇਆ ਕਰੋ, ਤੁਸੀਂ ਕੀ ਮੂੰਹ ਦੀਆਂ ਫਾੜੀਆਂ ਕਰਕੇ ਫਿਰਨ ਡਏ? ਤੇ ਇਹ ਸ਼ੇਪ ਕਰਾਉਣ ਜਾਵੇ ਨਾ ਹੀ ਕਹਿੰਦਾ ਭਾਈ ਸਾਹਿਬ ਬੈਠੋ, ਮੁੰਡਾ ਕਈ ਲੈ ਕੇ ਗਿਆ, ਆਉਂਦਾ ਤੇ ਤੁਹਾਡੇ ਮੋਢੇ ਤੇ ਪੈਰ ਰੱਖ ਕੇ ਟੱਪਾ ਮਾਰਨੇ ਆ। ਇਹ ਸ਼ੇਪ ਕਰਾਉਣ ਜਾਏ ਨਾ ਹੀ ਕਹਿੰਦਾ ਅਗਲੇ ਜੁੰਮੇ ਆਵੀ, ਹਲੇ ਮੇਰਾ ਨਹੁੰ ਨਹੀਂ ਵਧਿਆ। ਤੇ ਇਹ ਸ਼ੇਪ ਕਰਾਉਣ ਜਾਵੇ ਨਾ ਹੀ ਮੂੰਹ ਥੱਲੇ ਇੰਜ ਵੜ ਜਾਂਦਾ ਜਿਵੇਂ ਥੱਲੇ ਵੜ ਕੇ ਗੱਡੀ ਧੋਈ ਦੀ, ਹਿੱਲੀ ਨਾ ਬਈ। ਅਚਾ ਪਿਆ ਯਾਰ ਜਰਾ। ਇਹ ਜੇਬ ਕਢਾਉਣ ਜਾਏ ਨਾ ਇਹਦਾ ਮੂੰਹ ਫੜ ਕੇ ਪੈਰਾਂ ਚ ਰਾ ਲੈਂਦੇ ਜਿਵੇਂ ਜੁੱਤੀ ਨਹੀਂ ਮੁਰੰਮਤ ਕਰੀ। ਇਹ ਕਹਿੰਦਾ ਛੇਤੀ ਕਰੋ, ਕਹਿੰਦਾ ਬਸ ਨੱਕ ਥੱਲੇ 2-3 ਰੁਪਏ ਰਹਿ ਗਏ। ਐਡਾ ਵੱਡਾ ਮੂੰਹ ਹੈ, ਗਲੀ ਚ ਮੂੰਹ ਖੋਲ ਕੇ ਸੁੱਤਾ, ਬਿੱਲੀ ਵਿੱਚ ਬੱਚੇ ਦੇ ਗਈ। ਇਹ ਕਰੀ ਗਲੀ ਚ ਮੂੰਹ ਖੋਲ ਕੇ ਜੁੱਤਾ, ਕੁਲਫੀਆਂ ਵਾਲੇ ਨੇ ਤੇ ਮੂੰਹ ਚ ਦੁੱਧ ਪਾ ਕੇ ਵਿੱਚ ਤੀਲਾ ਲਾ ਦਿੱਤਾ। ਉਹ ਕਿਉਂ? ਦੂਜੇ ਦਿਨ ਆ ਕੇ ਕੁਲਫੀ ਕੱਢ ਲੇ। ਬੜਾ ਮੈਂ ਐਡਾ ਫਰੀਜ਼ਰ ਮਿਸਤਰੀ ਹੈ ਨਾ, ਬਦਤਮੀਜ਼, ਐਡਾ ਵੱਡਾ ਮੂੰਹ ਹੈ। ਦਰਜੀ ਕੋ ਕਮੀਜ਼ ਸਵਾਉਣ ਗਿਆ, ਦਰਜੀ ਮੂੰਹ ਵੇਖ ਕੇ ਕਹਿੰਦਾ ਭਾਈ ਸਾਹਿਬ ਆ ਕਮੀਜ਼ ਨੂੰ ਗਿਰੇਬਾਨ ਲਾਉਣਾ ਕਿ ਸ਼ਟਰ ਲਾ ਦਈਏ? ਇਹ ਕਮੀਜ਼ ਸਵਾਉਣ ਗਿਆ, ਦਰਜੀ ਕਹਿੰਦਾ ਭਾਈ ਜੀ ਗਿਰੇਬਾਨ ਬਣਾ ਲਿਆ ਕਿ ਇੱਥੇ ਵੀ ਕਾਜ ਹੀ ਕੱਢ ਦਈਏ। ਸਰਦੀਆਂ ਨੂੰ ਇਹਦਾ ਮੂੰਹ ਗੁੱਜਰ ਮੰਗ ਕੇ ਲੈ ਜਾਂਦੇ ਭਾਈ ਸਾਹਿਬ, ਅੰਦਰ ਮੱਝਾਂ ਬੰਨਣੀਆਂ ਸੀ। ਮਗਰੋਂ ਲੱਥ ਹੋਏ, ਮਗਰੋਂ ਲੱਥ। ਤੇਰਾ ਵੱਡਾ ਮੂੰਹ ਤੇਰੀਆਂ ਤੇਜ਼ੀਆਂ ਦੀ ਵਜ੍ਹਾ ਤੋਂ ਹੋਇਆ। ਫਰਿਸ਼ਤੇ ਫਰਿਸ਼ਤੇ ਇੰਨੀ ਮਿੱਟੀ ਲੈ ਕੇ ਮੂੰਹ ਬਣਾਉਣ ਡਏ ਸੀ ਇੰਜ ਕਰਕੇ, ਉਹ ਗਿੱਲੇ ਹੱਥ ਕਰਕੇ ਤਿਆਰੀ ਲਾਉਣ ਲੱਗੇ, ਉੱਤੇ ਰੱਖ ਟੁਰ ਪਿਆ, ਚੱਲੀਏ ਵੀ ਚੱਲੀਏ। ਉਹ ਨਾਲ ਇੱਕ ਹੋਰ ਬੰਦਾ ਬਣਨ ਡਿਆ ਸੀ, ਉਹਨੇ ਖੱਪ ਪਾਤੀ, ਉਹ ਮੇਰੇ ਮੂੰਹ ਵਾਲੀ ਮਿੱਟੀ ਵੀ ਲੈ ਚੱਲੇ। ਮੂੰਹ ਇਹਦਾ ਵੀ ਬੜਾ ਤਗੜਾ ਬਣਨ ਡਿਆ ਸੀ, ਬਸ ਗਲਤੀ ਹੋ ਗਈ। ਫਰਿਸ਼ਤਾ ਇਹਦਾ ਮੋਟਾ ਮੂੰਹ ਬਣਾਉਣ ਡਿਆ ਸੀ, ਨਾਲ ਵਾਲੇ ਫਰਿਸ਼ਤੇ ਨੇ ਇੱਕ ਲਤੀਫਾ ਸੁਣਾਇਆ, ਉਹਦਾ ਹਾਸਾ ਨਿਕਲ ਗਿਆ। ਤਾੜੀ ਚ ਆ ਗਿਆ, ਤਾੜੀ ਚ ਫਰਿਸ਼ਤਾ ਵੀ ਮਜ਼ਾ ਹੀ ਆ ਗਿਆ ਸੀ ਵੀ ਸੀਰੀਅਸ ਹੋ ਕੇ ਕੰਮ ਕਰੋ, ਬੰਦੇ ਦੀ ਜ਼ਿੰਦਗੀ ਦਾ ਸਵਾਲ ਹੈ। ਐਡਾ ਵੱਡਾ ਮੂੰਹ ਹੈ, ਬਦਤਮੀਜ਼ਾ, ਮੂੰਹ ਐਡਾ ਹੀ ਹੁੰਦਾ ਹੈ। ਇਹ ਤੇਰਾ ਮੂੰਹ ਤੇ ਨਹੀਂ ਨਾ, ਤੇਰੇ ਅੱਬੇ ਨੇ ਤੈਨੂੰ ਚੋਰ ਸੋਚ ਲਵਾਇਆ ਹੋਇਆ ਹੈ। ਤੂੰ ਨਾ ਹੁੰਦਾ, ਤੇਰੇ 2 ਭਰਾ ਹੋਰ ਹੋਣੇ ਸੀ। ਜਮਾਂ ਤਫਰੀਕ, ਐਡਾ ਵੱਡਾ ਮੂੰਹ ਹੈ। ਮੈਨੂੰ ਦੱਸੀ ਜਾ ਰਹੇ ਮੈਂ ਤੇਰੀ ਮਾਂ ਵਾਂ? ਪਹਿਲੇ ਤੂੰ ਬੋਲਣ ਡਿਆ ਨਾ, ਪਹਿਲੇ ਸਿਹਤ ਬਣਾ ਲਾ, ਮਾਂ ਬਣਨ ਦਾ ਕਿੱਡਾ ਸ਼ੌਕ ਹੈ ਤੈਨੂੰ।
तेरी सेहत मेरे तो भी पैड़ी है। अपनी सेहत वेख लगता ऐसा रोजा रख के खोलिया ही नहीं। ਇਹਦੇ ਕੋਲ ਪਟਾਕਾ ਚਲਾਓ ਤੇ ਉੱਡ ਕੇ ਤਾਰ ਤੇ ਬਹਿ ਜਾਂਦੀ। ਸਹੀ ਗੱਲ ਹੈ, ਸਹੀ ਗੱਲ ਹੈ। ਬੜੀ ਮਾੜੀ ਹੈ ਵਿਚਾਰੀ, ਤੂੰ ਤੇ ਦੂਰੋਂ ਜਾਰਾ ਲੱਗ ਰਿਹਾ। ਵਾਦੇ ਵਾ, ਇਹ ਕਰੀ ਬਾਡੀ ਬਿਲਡਿੰਗ ਦੇ ਮੁਕਾਬਲੇ ਚ ਗਿਆ, ਇੰਜ ਕਰਕੇ ਪੋਜ ਵਹਾਇਆ, ਇੱਕ ਬੰਦੇ ਨੇ ਇਹਨੂੰ 150 ਰੁਪਇਆ ਦੇ ਦਿੱਤਾ, ਕੁਝ ਖਾਇਆ ਪੀਵਿਆ ਕਰ। ਮੇਰਾ ਬੱਟਨ ਇਹ ਵੀ ਬਾਡੀ ਬਿਲਡਰਾਂ ਦੇ ਮੁਕਾਬਲੇ ਤੇ ਗਿਆ, ਇੱਥੋਂ ਪੋਜ ਨਹੀਂ ਬਣੇ, ਮੂੰਹ ਤੇ ਬਣਾਉਂਦਾ ਰਿਹਾ। ਉਹ ਕਹਿੰਦੇ ਪੌਜ ਬਣਾ, ਤੂੰ ਮੂੰਹ ਬਣਾਉਣ ਡਿਆ। ਐਡਾ ਵੱਡਾ ਮੂੰਹ ਹੈ, ਸੱਜੇ ਖੱਬੇ ਵੇਖ ਕੇ ਆਪਣੀ ਫਰਿਸ਼ਤੇ ਸੁੱਟ ਲੈਂਦਾ। ਉਹ ਵਿਚਾਰੇ ਲਮਕੇ ਹੁੰਦੇ ਨਾਲ ਨੂੰ। ਐਡਾ ਐਡਾ ਬਰੀਕ ਮੂੰਹ ਹੈ, ਇਹਦੇ ਫਰਿਸ਼ਤੇ ਬਹਿ ਕੇ ਹੱਸਦੇ ਰਹਿੰਦੇ ਨੇ ਇਹਦਾ ਮੂੰਹ ਵੇਖ ਕੇ, ਉਹੀ ਕਾਰਟੂਨ ਲੱਗੇ। ਉਹਨਾਂ ਨੂੰ ਕੀ ਪਤਾ ਜੈਕੀ ਚੰਦ ਦੀ ਫਿਲਮ ਚੱਲਣ ਡਈ। ਐਡਾ ਵੱਡਾ ਮੂੰਹ ਹੈ, ਇਹਦੇ ਦੰਦ ਦਾੜਾ ਅੰਦਰ ਖੁੱਲੇ ਡੁੱਲੇ ਫਿਰਨ ਡਏ ਨੇ। ਇਹਦੀਆਂ ਦਾੜਾਂ ਨਾਲ ਦੇ ਮੂੰਹ ਦੀ ਦਾੜਾਂ ਨੂੰ ਦਾਵਤ ਦਿੰਦੀਆਂ ਨੀ, ਭੈਣੋ ਇਤਵਾਰ ਨੂੰ ਆ ਜਾ ਕਰੋ, ਫਿਰਿਆ ਕਰਾਂਗੇ। ਹੈ ਬੜੀ ਜਗ੍ਹਾ ਹੁੰਦੀ, ਅਸੀਂ ਅੰਦਰ ਰਸਾ ਵੀ ਟੱਪੀ ਦਈਆਂ ਨੇ। ਇਹਦਾ ਐਡਾ ਨਿੱਕਾ ਮੂੰਹ, ਇਹਦੀਆਂ ਦਾੜਾਂ ਆਪਸ 'ਚ ਗੱਲਾਂ ਕਰਦੀਆਂ ਨੇ, ਨੀ ਨਾਲ ਹੋ ਕੇ ਖਲੋ ਨੀ। ਇਹਦੀਆਂ ਦਾੜਾਂ ਅਗਲੇ ਦੰਦਾਂ ਨੂੰ ਕਹਿੰਦੀਆਂ ਨੇ, ਬਾਹਰ ਵੀ ਮਰਿਆ ਕਰੋ, ਇੱਥੇ ਹੀ ਚੌੜੇ ਹੋਏ ਰਹੀਏ। ਸਾਡੇ ਤੇ ਇੱਕ ਇੱਕ ਕਾਂ ਹੁੰਦਾ ਨਾ, ਇਹਦੇ ਵੱਡਾ ਕੁੱਕੜ ਲੱਗਾ ਅੰਦਰ ਇੱਥੇ। ਐਡਾ ਵੱਡਾ ਮੂੰਹ, ਮੂੰਹ 'ਚ ਬੁਰਕੀ ਪਾਉਂਦਾ, ਬੁਰਕੀ ਅੰਦਰ ਜਾ ਕੇ ਰਾਹ ਲੱਭਦੀ, ਮੈਂ ਜਾਣਾ ਕਿੱਧਰ ਹੈ। ਇਹ ਬੁਰਕੀ ਮੂੰਹ 'ਚ ਪਾਏ, ਬੁਰਕੀ ਹੱਥ ਨਾਲ ਲੜ ਪੈਂਦੀ, ਅੰਦਰ ਕੋਈ ਥਾਂ ਹੈ ਜਿੱਥੇ ਤੂੰ ਨੰਨੀ। ਬੜਾ ਮਜ਼ਾ ਆ ਰਿਹਾ ਹੈ। ਤੇ ਇਹ ਮੂੰਹ 'ਚ ਬੁਰਕੀ ਪਾਵੇ, ਬੁਰਕੀ ਨੱਕ ਫੜ ਲੈਂਦੀ, ਲੰਮੇ ਸਫ਼ਰ 'ਤੇ ਚੱਲੀ ਜਾਊਂ। ਇਹ ਬੁਰਕੀ ਮੂੰਹ 'ਚ ਪਾਏ, ਬੁਰਕੀ ਅੰਦਰ ਵੜਦੀ ਹੀ ਕਰਦੀ ਹੈ। ਕੀ ਹੋਇਆ? ਤਾਲੂ ਨੂੰ ਸਿਰ ਵੱਜਾ ਹੈ। ਚਲੋ ਮੈਂ ਤਾਂ ਫਿਰ ਬੁਰਕੀ ਪਾਉਂਦਾ, ਇਹਦਾ ਵੱਡਾ ਮੂੰਹ ਹੈ, ਚਾਰ ਨਾਨ ਇੱਕੋ ਵਾਰੀ ਮੂੰਹ 'ਚ ਰੱਖ ਕੇ ਸੁੱਚ 'ਚ ਉਂਗਲਾਂ ਦਿੰਦਾ, ਸਿੱਧਾ ਅੰਦਰ ਗੁਲਾਮ। ਓਏ ਮੂੰਹ ਤੇਰਾ ਤੇ ਤੇਰੀ ਜ਼ਬਾਨ ਨਾਲ ਹੀ ਭਰ ਜਾਂਦਾ, ਰੋਟੀ ਕਿਵੇਂ ਖਾਂਦਾ ਹੈ? ਤੂੰ ਬੜੀ ਰੋਟੀ ਖਾਂਦਾ ਅੱਛਾ, ਤੂੰ ਆਪਣਾ ਮੂੰਹ ਤੋੜ ਵੀ ਚੋਗੀ ਦੀ ਨਿਕਲੇਗੀ। ਐਡਾ ਵੱਡਾ ਮੂੰਹ ਹੈ, ਨਾਈ ਸ਼ੇਵ ਕਰਦਾ ਕਰਦਾ ਆਪਣੀ ਭੈਣ ਨੂੰ ਵੀ ਮਿਲ ਆਉਂਦਾ। ਭੈਣਾ ਕੀ ਹਾਲ ਹੈ ਰਾਜ਼ੀ? ਅੱਗੋਂ ਭੈਣ ਕਹਿੰਦੀ ਵੀਰਾ ਸਾਲ ਬਾਅਦ ਆਇਆ, ਵੱਡੇ ਮੂੰਹ ਵਾਲਾ ਅੱਜ ਆਇਆ। ਇਹਦੀ ਸ਼ੇਵ ਤੇ ਟਾਈਮ ਹੀ ਨਹੀਂ ਲੱਗਦਾ, ਨਾ ਹੀ ਪੁੱਛਦਾ ਸ਼ੇਵ ਕਰਾਨੀ ਹੈ। ਇੱਕ ਮਿੰਟ ਜੇ ਪਕੜੋ, ਹੋ ਗਈ ਹੋਈ ਹੈ। ਵੱਡਾ ਮੂੰਹ, ਇੱਕ ਜਗ੍ਹਾ ਮਹਿਮਾਨ ਖਸੂਸੀ ਬਣਿਆ, ਲਾਈਨ 'ਚ ਸੀਟਾਂ ਦੇ ਸਭ ਤੋਂ ਅੱਗੇ ਬਹਾਉਣਾ ਸੀ ਉਹਨਾਂ ਨੇ, ਅੱਗੇ ਬਹਿ ਕੇ ਮੂੰਹ ਖੋਲ ਕੇ ਹੱਸਿਆ, ਅਗਲੇ ਮੂੰਹ 'ਚ ਦਰੀਆਂ ਰੱਖ ਗਏ। ਕਹਿੰਦਾ ਇੱਕ ਥਾਂ 'ਤੇ ਮਮਾਲਿਕ ਚੂਚੀ ਬਲਿਆ, ਸਕੂਲੇ ਬੱਚੇ ਦੀ ਲੱਤ ਨੂੰ ਸੇਵਾ ਬੰਨ ਕੇ ਗਲੀ 'ਚ ਤਰੂ ਕੇ ਲੈ ਗਏ। ਐਡੇ ਮਜ਼ਾਇਆ ਬੱਚੇ ਰਹਿੰਦੇ ਨਹੀਂ ਸੀ, ਹੈ ਐਡਾ ਵੱਡਾ ਮੂੰਹ ਹੈ ਇਹਦਾ। ਉਹ ਮਗਨੋਂ ਲੱਤ ਹੋਏ, ਕੁਝ ਖਾਇਆ ਪੀਵਿਆ ਕਰ, ਤੈਨੂੰ ਕਮਜ਼ੋਰੀ ਬਹੁਤੀ ਹੈ, ਮੂੰਹ ਨਹੀਂ ਐਡਾ ਵੱਡਾ। ਨੇਕ ਆਦਮੀ ਹੈ, ਮਹੱਲੇ 'ਚ ਕਿਸੇ ਦੀ ਧੀ ਭੈਣ ਦਾ ਵਿਆਹ ਹੋਵੇ, ਡੋਲੀ ਨਾ ਲੱਭੇ ਤੇ ਬੱਚੀ ਮੂੰਹ 'ਚ ਪਾ ਕੇ ਛੱਡ ਆਉਂਦਾ। ਚਲੋ ਜੀ, ਲਓ ਜੀ ਆ ਲੈ, ਇੱਥੋਂ ਟੋਲੀ ਚੱਲੀ ਓ ਤੇਰੀ ਟੋਲੀ ਆਈ ਸੀ ਅੱਜ ਤੂੰ ਵਰਕਸ਼ਾਪ ਆ ਰਹੀ ਆ, ਅੱਜ ਨਸ਼ੀ ਨਾ ਤੈਨੂੰ ਛੱਡਣਾ ਨਹੀਂ ਮੈਂ, ਐਡਾ ਬਦਤਮੀਜ਼ ਏ, ਇਹ ਕਦੀ ਗੱਡੀ ਠੀਕ ਕਰਨ ਵਾਸਤੇ ਗੱਡੀ ਥੱਲੇ ਵੜੀ ਆਈ, ਨੂੰ ਬਿੱਲੀ ਤਰੂ ਕੇ ਲੈ ਗਈ। ਸਾਰੇ ਸ਼ਕੀਰਤ ਮਗਰ ਮਗਰ, ਸਾਡਾ ਉਸਤਾਦ ਸਾਡਾ ਉਸਤਾਦ, ਦੂਰ ਜਾ ਕੇ ਬਿੱਲੀ ਨੂੰ ਕੌੜਾ ਲੱਗਾ, ਉਹਨੇ ਛੁੱਟ ਦਿੱਤਾ। ਬਿੱਲੀ ਦੀ ਗੱਡੀ ਖਰਾਬ ਸੀ, ਉਹ ਕਹਿੰਦੀ ਪਹਿਲਾਂ ਇਹ ਠੀਕ ਕਰ ਫੇਰ ਜਾਏਗੀ। ਬਿੱਲੀ ਦੀ ਗੱਡੀ ਖਰਾਬ ਸੀ ਤੇ ਉਹ ਬਿੱਲੇ ਕੋਲੋਂ ਠੀਕ ਕਰਾਏ, ਤੂੰ ਮਾਮਾ ਲੱਗਣਾ। ਹਾਂ ਇਹ ਵੀ ਗੱਲ ਸਹੀ। ਐਡਾ ਬਦਤਮੀਜ਼ ਆਪ, ਰੋਜ਼ ਵਰਕਸ਼ਾਪ ਲੇਟ ਆਉਂਦਾ। ਅੱਛਾ, ਇੱਕ ਦਿਨ ਮੈਂ ਲੇਟ ਆਇਆ ਤੇ ਮੈਨੂੰ ਫੜ ਕੇ ਕੰਧਾਂ 'ਚ ਮਾਰਿਆ। ਕਿਉਂ? ਤੇ ਸਹੀ ਗੱਲ, ਟਾਈਮ ਤੇ ਨਹੀਂ ਆਓਗੇ ਤੇ ਕੰਮ ਕਿਵੇਂ ਸਿੱਖੋਗੇ? ਸ਼ਗਿਰਦਾਂ ਨੇ ਕੋਈ ਘੋਲ ਕੇ ਤੇ ਨਹੀਂ ਨਾ ਪਿਆਣਾ ਹੁੰਦਾ। ਕੰਮ ਤੈਨੂੰ ਮੈਂ ਸਿਖਾਉਣਾ ਕਿ ਤੂੰ ਮੈਨੂੰ ਸਿਖਾਉਣਾ ਹੀ ਆ? ਜਿੰਨੇ ਵੀ ਸਿਖਾਉਣੇ, ਟਾਈਮ ਤੇ ਤੇ ਆਓ ਨਾ। ਟਾਈਮ ਤੇ ਆਓ? ਐਡਾ ਬਦਤਮੀਜ਼, ਮਾਰਕੀਟ 'ਚ ਕਿਸੇ ਦੀ ਚੋਰੀ ਹੋ ਗਈ, ਅਗਲੇ ਚੱਲੇ ਥਾਣੇ ਪਰਚਾ ਕਰਾਉਣ, ਉਹਨਾਂ ਨੂੰ ਕਹਿੰਦਾ ਜੀ ਪਰਚਾ ਬਾਅਦ 'ਚ ਕਰਾਉਣਾ, ਪਹਿਲਾਂ ਮੇਰੇ ਉਸਤਾਦ ਦੀ ਤਲਾਸ਼ੀ ਲੈ ਲਓ। ਤੇ ਜਦੋਂ ਉਹਨਾਂ ਤਲਾਸ਼ੀ ਲਈ ਸੀ ਤੇ ਤੇਰੀਆਂ ਜੇਬਾਂ 'ਚੋਂ ਗੈਸਕਿਟ ਨਹੀਂ ਨਿਕਲੀ? ਉਹ ਤਾਂ ਮੈਂ ਕਿਸੇ ਹੋਰ ਗੱਡੀ ਦੀ ਲੁਕਾਈ ਸੀ। ਤੇ ਲੁਕਾਈ ਤੇ ਹੈ ਸੀ ਨਾ? ਆਈ ਸਹੀ, ਅੱਜ ਤੂੰ ਵਰਕਸ਼ਾਪ ਆ ਰਹੀ ਆ, ਮੈਂ ਆ ਰਹੀ ਆ, ਚੱਲ ਜਰਾ। ਬਦਤਮੀਜ਼ ਆਦਮੀ, ਯਾਰ ਇਹ ਗੱਲ ਤਾਂ ਦੱਸ, ਮੈਂ ਸੁਣਿਆ ਜਿਹੜਾ ਲਾਰੀ ਐਡਾ ਪਹਿਲਾਂ ਤੇਰੇ ਮੂੰਹ 'ਚ ਹੁੰਦਾ ਸੀ, ਇਹ ਨਿੱਛ ਮਾਰਦਾ ਸੀ ਤੇ ਨਿਊ ਖਾਨ ਨਿਕਲਦੀ ਆ ਛੁ ਉਹ ਯਾਰੀ। ਠੀਕ ਹੈ।
ਆਈ ਸਹੀ ਅੱਜ ਤੂੰ ਆ ਰਿਹਾ ਮੈਂ ਆ ਰਿਹਾ ਵਾ ਆਈ ਸਹੀ ਅੱਜ ਵਰਕ ਲੈ ਜਨਾਬ ਵਰਕਸ਼ਾਪ ਅੱਜ ਤੂੰ ਆ ਸਹੀ ਉੱਥੇ ਜੇ ਮੈਂ ਤੈਨੂੰ ਲੱਭ ਗਿਆ ਤੇ ਮੇਰਾ ਵੀ ਨਾਂ ਨੇ ਆ ਸਹੀ ਅੱਜ ਮੈਂ ਤੈਨੂੰ ਦੱਸਣਾ ਬਾਨੋ ਤੂੰ ਮੈਨੂੰ ਗੰਢੇਰੀਆਂ ਕਿਉਂ ਮਾਰਨੀ ਹੈ ਕਿਉਂ ਤੈਨੂੰ ਚੰਗਾ ਨਹੀਂ ਲੱਗਦਾ ਮੈਨੂੰ ਗਦਨਾਮ ਕਰਨਾ ਹੀ ਲੈ ਆ ਗਦਨਾਮ ਐਡਾ ਤੂੰ ਸ਼ਹਿਜ਼ਾਦਾ ਸਲੀਮ ਤੇ ਸ਼ਹਿਜ਼ਾਦਾ ਸਲੀਮ ਘੱਟ ਗਦਨਾਮ ਸੀ ਪਾਪਾ ਨਾਲ ਕਲੀ ਨਾਲ ਉਹਦਾ ਚੱਕਰ ਚੱਲਦਾ ਸੀ ਤੇ ਚਾਚੇ ਅਕਬਰ ਨੇ ਦੋਵਾਂ ਨੂੰ ਜੁੱਤੀਆਂ ਮਾਰੀਆਂ ਚਾਚਾ ਅਕਬਰ ਉਦੋਂ ਫੁੱਲ ਵੱਡਾ ਪਰਵੇਸ਼ ਮੁਸ਼ਰਫ ਲੱਗਾ ਹੋਇਆ ਸੀ ਫੀਕਿਆ ਮੈਂ ਸੁਣਿਆ ਤੂੰ ਅਮਰੀਕਾ ਚੱਲੇ ਸਾਨੂੰ ਬੇਬੇ ਭਾਵੇਂ ਲਾਲੇ ਮੂਸੇ ਭੇਜ ਦੇਵੇ ਸਾਨੂੰ ਕੀ ਮੈਂ ਕਿਹਾ ਤੇਰੀ ਮੇਰੀ ਮੰਗਣੀ ਇਹ ਹੀ ਹੈ ਮੈਂ ਸੋਚ ਰਿਹਾ ਮੈਂ ਉੱਥੇ ਜਾ ਕੇ ਕਰਾਂਗਾ ਕੀ ਜੋ ਇੱਥੇ ਕਰ ਰਹੇ ਖਾਰਸ਼ ਸਾਈਆਂ ਉੱਤੇ ਜਾ ਕੇ ਮੈਨੂੰ ਭੁੱਲ ਨਾ ਜਾਈ ਜੇ ਆਪਣਾ ਆਪ ਯਾਦ ਰਿਹਾ ਤੇ ਤੈਨੂੰ ਵੀ ਯਾਦ ਰੱਖਾਂਗਾ ਮੈਂ ਕਿਹਾ ਫੀਕਿਆ ਕੀ ਮੇਰੇ ਵਾਸਤੇ ਕੀ ਲੈ ਕੇ ਆਏਗਾ ਜਲੇਬੀਆਂ ਤੂੰ ਆਪ ਹੀ ਆ ਜਾ ਇਹੀ ਬਥੇਰਾ ਮੇਰੇ ਵਾਸਤੇ ਤੈਨੂੰ ਪਤਾ ਮੈਂ ਤੇਰੇ ਨਾਲ ਬੜਾ ਪਿਆਰ ਕਰਦੀ ਸਹੀ ਗੱਲ ਹੈ ਸਹੀ ਗੱਲ ਕੀ ਹੋਣ ਦੇ ਇੱਥੇ ਕੀ ਹੋ ਰਿਹਾ ਕੁਛ ਵੀ ਨਹੀਂ ਹੋ ਰਿਹਾ ਨੀ ਐਡੀ ਤੂੰ ਚਲਾਕ ਮੇਰੇ ਭੋਲੇ ਭਾਲੇ ਭਰਾ ਦੇ ਡੋਰੇ ਨਾ ਪਾ ਅਰੇ ਕੌਣ ਡੋਰੇ ਡਾਲ ਰਿਹਾ ਮੈਂ ਤਾਂ ਸਹੀ ਸਮਝਾ ਰਹੀ ਸੀ ਕਿ ਫੀਕੇ ਸੁਣਾ ਤੂੰ ਅਮਰੀਕਾ ਜਾ ਰਹੇ ਹੋ ਤੂੰ ਵਾ ਤੂੰ ਇੰਗਲਿਸ਼ ਬੋਲਣੀ ਪੜਦੀ ਤੂੰ ਮੁਝਸੇ ਇੰਗਲਿਸ਼ ਸਿੱਖ ਲੋ ਹਾਏ ਤੂੰ ਐਡੀ ਅੰਗਰੇਜ਼ ਨਹੀਂ ਕਿਧਰੇ ਰਹਿੰਦੀ ਨਹੀਂ ਨਹੀਂ ਮੈਂ ਤੇਰਾ ਲਿਆਸ ਕਰੀ ਜਾ ਰਹੀ ਹਾਂ ਤੂੰ ਕਾਦਾ ਲਿਆਸ ਨਹੀਂ ਹਾਏ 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 ਨਹੀਂ ਚਾਲਾ ਹਾਏ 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 ਅੱਜ ਸਾਡੇ ਤੋਂ ਲੜਾਈ ਹੋ ਰਹੀ ਹੈ ਨਹੀਂ ਜਾ ਕੰਮ ਕਰ ਅਸੀਂ ਰਿਸ਼ਤਾ ਹੀ ਨਹੀਂ ਕਰਨਾ ਉਹ ਲੜਨ ਰਹੀ ਹੈ ਤੂੰ ਦੋਸ਼ ਜਿਹੜਾ ਬੰਦਾ ਤੂੰ ਉਹਨਾਂ ਛਡਾ ਨਹੀਂ ਸਕਦਾ ਮੈਂ ਕਿਸ ਤਰ੍ਹਾਂ ਛਡਾਵਾਂ ਮੇਰੇ ਤੋਂ ਹੀ ਤੇ ਲੜਨ ਦੀ ਹੋ ਤੇਰੇ ਤੋਂ ਲੜਨ ਹੋਇਆ ਕੀ ਹੈ ਕੁੜੀਆ ਕਿਆ ਹੋਇਆ ਮੇਰੇ ਭਰਾ ਦੇ ਡੋਰੇ ਪਾਣ ਲਈ ਹੈ ਅਰੇ ਮੈਨੂੰ ਕੋਈ ਜ਼ਰੂਰਤ ਨਹੀਂ ਸੇ ਡੋਰੇ ਡਾਲਨੇ ਕੀ ਚਾਚਾ ਟੈਮ ਇਸਕੋ ਸਮਝਾਓ ਓ ਤੂੰ ਚੱਲ ਦਫਾ ਹੋ ਜਾ ਚਬੜੇ ਦੀ ਦਫਾ ਹੋ ਜਾ ਠਾ ਅਈ ਆਈ ਨਹੀਂ ਹੁੰਦੀ ਲੜਨ ਲਈ ਆ ਮਾਸਟਰ ਦੱਸੋ ਯਾਰ ਉਹ ਟਾਈਮ ਹੀ ਨਹੀਂ ਰਹਿ ਹੈ ਕੌਣ ਤੂੰ ਹੈ ਕੌਣ ਤੂੰ ਹੈ ਫਤਮੇ ਸੀ ਕਿੱਦਾਂ ਕਰਨ ਦੇ ਕੌਣ ਤੂੰ ਹੈ ਮੈਂ ਤੇਰੇ ਦੰਦ ਭਾਨੇ ਨਾ ਦੰਦ ਭਾਨੇ ਦੰਦ ਭਾਨੇ ਮੈਂ ਤੈਨੂੰ ਤਮੀਜ਼ ਨਹੀਂ ਕਿਸੇ ਅਮੀਰ ਆਦਮੀ ਨਾਲ ਗੱਲ ਕਰਨ ਦੀ ਜਾਹਲ ਆਦਮੀ ਨਾ ਹੋਵੇ ਤੇ ਤੂੰ ਕੀ ਸਮਝਿਆ ਮੈਂ ਕੱਲਾ ਆ ਮੇਰਾ ਭਰਾ ਵੀ ਨਾਲ ਹੈ ਭਾਈਜਾਨ ਭਾਈਜਾਨ ਭਾਈਨਾ ਜੋ ਅੰਦਰ ਦਾ ਟਾਈਮ ਹੋ ਗਿਆ ਜੇ ਕੌਣ ਕਿਸਨੇ ਬੁਲਾਇਆ ਮੁਝੇ ਦੁਪਹਿਰ ਕੋ ਕਿਸਨੇ ਬੁਲਾਇਆ ਮੁਝੇ ਕਿਹੜਾ ਦੁਪਹਿਰ ਭਾਈਜਾਨ ਅਵੇ ਇਹ ਭਾਈ ਨੇ ਮੇਰੇ ਭਾਈ ਨੇ ਅੱਲਾ ਨੇ ਦੌਲਤ ਹੀ ਬੜੀ ਦਿੱਤੀ ਇਮਾਨ ਨਾਲ ਮੈਂ ਕਹਿੰਦਾ ਕੋਈ ਇੰਨਾ ਪੈਸਾ ਸੜਨ ਵਾਲਾ ਕੋਈ ਰਿਸ਼ਤੇਦਾਰ ਹੀ ਨਹੀਂ ਤੇ ਤੁਸੀਂ ਇੱਕ ਦੂਜੇ ਕੋ ਸੜਦੇ ਰਿਹਾ ਕਰੋ ਅੱਗੇ ਕਿੰਨੇ ਕੋ ਸੜੇ ਅੱਗੇ ਥੋੜੇ ਸੜੇ ਹੋ ਤੁਸੀਂ ਤੁਹਾਡਾ ਕੀ ਹਸ਼ਰ ਹੋਇਆ ਸੜ ਸੜ ਓਏ ਬਦਤਮੀਜ਼ੀ ਨਾ ਕਰੀ ਮੈਂ ਦੰਦ ਭਾਂ ਦੇਗਾ ਤੇਰੇ ਐਡਾ ਤੂੰ ਸਿਆਣਾ ਭਾਈ ਨਾ ਬੜਾ ਜਾਹਲ ਆਦਮੀ ਦੁਨੀਆ ਜਾਣਦਾ ਇਹ ਜਾਹਲ ਤੂੰ ਕਿਹੜਾ ਕੰਪਿਊਟਰ ਜਾਲ ਕੀਤਾ ਹੈ ਜਾ ਕੌਣ ਐਡਾ ਜਾਹਲ ਆਦਮੀ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਦੱਸ ਸਹੀ ਦਰਬਾਰ ਗਿਆ ਉੱਥੇ ਲੱਡੂ ਪਏ ਲੱਡੂ ਚੁੱਕ ਕੇ ਕਹਿੰਦਾ ਬਾਬਾ ਜੀ ਮੰਗਣੀ ਕਰਾ ਲਈ ਸਾਨੂੰ ਦੱਸਿਆ ਹੀ ਨਹੀਂ ਲੈ ਤੇ ਇਹ ਵੀ ਦਰਬਾਰ ਗਿਆ ਉੱਥੇ ਮਲੰਗ ਧਮਾਲ ਪਾਉਣ ਡਿਆ ਉਹਦੀ ਬਾਹ ਫੜ ਕੇ ਕਹਿੰਦਾ ਤੜਫਣ ਕਿਉਂ ਡਿਆ ਕਿਤੇ ਦਵਾਈ ਲੈ ਲੈ ਆਪ ਵੀ ਦਰਬਾਰ ਗਏ ਸਾਰੇ ਦਰਬਾਰ ਚੁੰਮਣ ਦੇ ਆਪ ਇੱਕ ਬੰਦੇ ਨੂੰ ਚੁੰਮੀ ਜਾਏ ਮੈਂ ਕਿਹਾ ਇਹਨੂੰ ਕੋਈ ਚੁੰਮਣ ਨਹੀਂ ਕਹਿੰਦਾ ਚੁੱਪ ਕਰ ਜਾ ਲੰਗਰ ਇਹਨੇ ਹੀ ਵੰਡਣਾ ਹੀ ਐ ਵੀ ਦਰਬਾਰ ਗਿਆ ਐ ਵੀ ਦਰਬਾਰ ਗਿਆ ਕਿਸੇ ਨੇ ਜਾਣ ਹੀ ਨਹੀਂ ਦਿੱਤਾ ਅੰਦਰ ਆ ਪਾਗਲਾ ਹੁਣ ਮੁਸਲਮਾਨ ਹੋ ਗਿਆ ਓਏ ਇਹਨਾਂ ਆ ਗੰਜਾ ਨਹੀਂ ਗੰਜਾ ਆਹੋ ਇਹਨਾਂ ਪੰਜਾਂ ਭਰਾਵਾਂ ਰਲ ਕੇ ਟੈਕਸੀ ਲਈ ਵੀ ਕਾਰੋਬਾਰ ਕਰੀਏ ਟੈਕਸੀ ਲੈ ਲਈ ਨਵੀਂ ਹਾਂ ਉਹ ਮਹੀਨਾ ਚਲਾਉਂਦੇ ਰਹੇ ਸਵਾਰੀ ਕੋਈ ਨਹੀਂ ਬੈਠੀ ਉਹ ਕਿਉਂ ਜੀ ਉਹ ਤੈਨੂੰ ਭਰਾ ਪਿੱਛੇ ਬੈਠ ਰਹਿੰਦੇ ਦੋ ਅੱਗੇ ਬੈਠ ਰਹਿੰਦੇ ਸਵਾਰੀ ਸਵਾਰੀ ਕਿੱਥੇ ਨੂੰ ਸਵਾਰੀ ਕਿੱਥੋਂ ਮੈਨੂੰ ਇਹਨੇ ਇਹਨੇ ਕੀਤਾ ਹੀ ਇਹਨੇ ਇੱਕ ਮਾਈ ਨੂੰ ਸੜਕ ਪਾਰ ਕਰਾਈ ਉਹ ਦਵਾਵਾਂ ਦੇਣ ਦੀ ਬਜਾਏ ਇਹਨੂੰ ਗੰਦੀਆਂ ਗਾਲਾਂ ਕੱਢ ਕੇ ਗਈ ਉਹ ਕਿਉਂ ਕਹਿੰਦੀ ਉਤਰਿਆ ਮਸਾ ਮਸਾ ਮੈਂ ਉੱਧਰ ਗਈ ਮੈਨੂੰ ਫਿਰ ਖਿੱਚ ਕੇ ਇੱਧਰ ਹੀ ਲੈਣ ਦੀ ਉਹਨੇ ਤੇ ਕਿਹਾ ਨਾ ਮੈਂ ਮਸਾ ਮਸਾ ਉੱਧਰ ਗਈ ਮੈਨੂੰ ਫਿਰ ਇੱਧਰ ਲੈ ਆ ਇਹਨੇ ਮੈਨੂੰ ਬੱਸ 'ਚ ਜੁੱਤੀਆਂ ਪਾਈਆਂ ਮੇਰੇ ਨਾਲ ਬੱਸ 'ਚ ਬੈਠਾ ਇੱਕ ਬੰਦੇ ਦਾ ਕਿਰਾਇਆ ਸੀ ਮੈਂ ਕਿਹਾ ਇਹਨੂੰ ਬੋਰੀ 'ਚ ਪਾ ਲਓ ਕਿਰਾਇਆ ਬਚੇਗਾ ਮੈਂ ਬੋਰੀ 'ਚ ਪਾ ਕੇ ਨਾਲ ਪਾ ਲਿਆ ਕਨੈਕਟਰ ਆ ਕਹਿੰਦਾ ਕਿਰਾਇਆ ਕੱਢ ਮੈਂ ਕਿਹਾ ਲੈ ਕਹਿੰਦਾ ਬੋਰੀ 'ਚ ਕੀ ਮੈਂ ਕਿਹਾ ਅੰਬ ਐਡਾ ਚਵਲ ਵਿੱਚੋਂ ਹੱਥ ਕੱਢ ਕੇ ਕਹਿੰਦਾ ਇੱਕ ਮੈਨੂੰ ਵੀ ਦੇਈ ਤੇਰੇ ਕੋਲ 2 ਮਿੰਟ ਸਬਰ ਨਹੀਂ ਹੋਣ ਡਿਆ ਗੰਜਿਆ ਇਹ ਤੇ ਹੈ ਹੀ ਪਾਗਲ ਹੈ ਕਾਰ ਤੇ ਆਉਣ ਡਿਆ ਮੈਂ ਕਿਹਾ ਯਾਰ ਮੈਨੂੰ ਵੀ ਬਿਠਾ ਲਾ ਕਹਿੰਦਾ ਤੇਲ ਥੋੜਾ ਮੰਮੀ ਖਰੇ ਪਹੁੰਚਣਾ ਕਿ ਨਹੀਂ
ਮੈਂ ਤੇ ਕਹਿੰਦਾ ਤੇਲ ਥੋੜਾ ਮੈਂ ਵੀ ਅਵਰੇ ਪਹੁੰਚਦਾ ਕਿ ਨਹੀਂ। ਮੈਂ ਨਵੀਂ ਨਵੀਂ ਗੱਡੀ ਲਿਆਂਦੀ, ਮੈਂ ਇਹਨੂੰ ਕਿਹਾ ਚਲਾ, ਇਹ ਗੰਜਾ ਚਲਾਉਣ ਦੇ ਰਸਤੇ 'ਚ ਇਸ਼ਾਰਾ ਆਇਆ, ਇਹਨੇ ਤੇਜ਼ ਕੱਟਿਆ। ਉਹ ਮੈਂ ਕਿਹਾ ਲਾਲ ਬੱਤੀ ਤੇ ਬ੍ਰੇਕ ਮਾਰੀ ਦੀ, ਮੇਰੀ ਨਹੀਂ ਸੁਣੀ। ਅੱਗੇ ਫਿਰ ਇਸ਼ਾਰਾ ਆਇਆ, ਫਿਰ ਤੇਜ਼ ਕੱਟੀ, ਅੱਗੋਂ ਨੀਲੀ ਬੱਤੀ ਆਈ ਤੇ ਬ੍ਰੇਕ ਮਾਰ ਲਈ। ਮੈਂ ਕਿਹਾ ਹੁਣ ਕਿਉਂ ਰੋਕੀ ਹੂੰ, ਕਹਿੰਦਾ ਮੇਰੇ ਵਰਗਾ ਪਾਗਲ ਕੋਈ ਇੱਧਰੋਂ ਵੀ ਆ ਸਕਦਾ। ਇਹਨੇ ਆਪਣੇ ਛੋਟੇ ਭਰਾ ਨੂੰ ਗੱਡੀ ਲੈ ਕੇ ਦਿੱਤੀ, ਉਹਦੀ ਇੱਕ ਬਾਂਹ ਲਾਤੀ। ਮੈਂ ਕਿਹਾ ਇਹ ਕੀ ਕੀਤਾ ਜੀ? ਕਹਿੰਦਾ ਸਿਆਣੇ ਕਹਿੰਦੇ ਇੱਕ ਹੱਥ ਗੱਡੀ ਚਲਾਈਏ ਤੇ ਸਹੀ ਰਹਿੰਦੀ ਹੈ। ਉਹਨੇ ਤਾਂ ਕਿਹਾ ਨਾ ਸਿਆਣੇ ਕਹਿੰਦੇ ਇੱਕ ਹੱਥ ਰਹਿੰਦੀ ਸਹੀ ਰਹਿੰਦੀ। ਆਪ ਕ੍ਰਿਕਟ ਦਾ ਬੜਾ ਚੰਗਾ ਪਲੇਅਰ ਸੀ, ਉਹਨਾਂ ਓਪਨਰ ਘੱਲਿਆ, ਜ਼ੀਰੋ 'ਤੇ ਆਊਟ ਹੋ ਕੇ ਆ ਗਿਆ, ਫਿਰ ਘੱਲਿਆ, ਫਿਰ ਜ਼ੀਰੋ 'ਤੇ ਆਊਟ ਹੋ ਕੇ ਆ ਗਿਆ, ਫਿਰ ਘੱਲਿਆ, ਫਿਰ ਜ਼ੀਰੋ 'ਤੇ ਆਊਟ ਹੋ ਕੇ ਆ ਗਿਆ। ਵਾਪਸ ਆ ਰਿਹਾ, ਲੋਕਾਂ ਨੇ ਗੰਦੇ ਟਮਾਟਰ ਮਾਰੇ, ਆਂਡੇ ਮਾਰੇ, ਬਾਹਰ ਆ ਕੇ ਕਹਿੰਦਾ ਵੇਖਿਆ ਅੰਪਾਇਰ ਦੇ ਗਲਤ ਫੈਸਲੇ ਤੋਂ ਆਵਾਮ ਨੇ ਕਿੰਨਾ ਇਤਜਾਜ ਕੀਤਾ। ਮਾਮਾ ਗੇਮ ਤੇਰੀ ਨਹੀਂ ਠੀਕ, ਪਾਉਣ ਅਗਲੇ ਤੇ ਦੇ ਆ ਗੰਜੇ ਨੂੰ। ਮੈਂ ਲੈ ਗਿਆ ਫੁੱਟਬਾਲ ਦੀ ਟੀਮ 'ਚ ਹੁੰਦਾ ਸੀ, ਫੁੱਟਬਾਲ ਦੀ ਟੀਮ, ਇਹਨੇ 6 ਗੋਲ ਆਪਣੇ ਵੱਲ ਹੀ ਕਰ ਲਏ। ਮੈਂ ਕਿਹਾ ਓਏ ਉੱਧਰ ਕਿਉਂ ਨਹੀਂ ਕਰਦਾ? ਕਹਿੰਦਾ ਉੱਧਰ ਕੋਈ ਕਰਨ ਹੀ ਨਹੀਂ ਦਿੰਦਾ। ਇਹ ਗੰਜੇ ਨੂੰ ਮੈਂ ਲੈ ਗਿਆ, ਮੈਂ ਕਿਹਾ ਚੱਲ ਤੂੰ, ਮੈਂ ਸੈਰ ਕਰਾਵਾਂ ਲਾਹੌਰੋਂ ਕਰਾਚੀ ਲੈ ਗਿਆ ਟ੍ਰੇਨ 'ਤੇ। ਉਹ ਟ੍ਰੇਨ 'ਚ ਰਾਤ ਪੈ ਗਈ, ਮੇਰੀ ਅੱਖ ਲੱਗ ਗਈ, ਅੱਖ ਖੁੱਲ੍ਹੀ ਅਤੇ ਟੀ ਟੀ ਨੂੰ ਕੁੱਟਣ ਡਿਆ ਟਿਕਟਾਂ ਕੱਟਣ ਵਾਲਾ ਇਹਨੂੰ, ਠਾਹ ਠਾਹ। ਮੈਂ ਛੁੜਾਇਆ, ਮੈਂ ਟੀ ਟੀ ਸਾਹਿਬ ਕੀ ਗੱਲ? ਕਹਿੰਦਾ ਘੰਟੇ ਤੋਂ ਬਸ਼ਰਮ ਮੈਨੂੰ ਪੁੱਛੀ ਜਾਂਦਾ, ਤੁਸੀਂ ਕਿੱਥੇ ਉਤਰਨਾ, ਤੁਸੀਂ ਕਿੱਥੇ ਉਤਰਨਾ, ਤੁਸੀਂ ਕਿੱਥੇ ਉਤਰਨਾ। ਇਹਨੇ ਕੁੱਤਾ ਲਿਆਂਦਾ, ਉਹਦੇ ਸਿਰ 'ਤੇ ਬਲਬ ਲਾ ਕੇ ਹਨੇਰੇ 'ਚ ਖਿਲਾਰ ਦਿੱਤਾ। ਮੈਂ ਕਿਹਾ ਇਹ ਕੀ ਕੀਤਾ ਜੀ? ਕਹਿੰਦਾ ਸ਼ਰੀਕਾਂ ਨੂੰ ਪਤਾ ਲੱਗੇ ਸਫਦਰ ਨੇ ਵੀ ਮੋਟਰਸਾਈਕਲ ਲਿੱਲੀ ਹੈ। ਬਈ ਉਹਨੇ ਤਾਂ ਕਿਹਾ ਨਾ ਸ਼ਰੀਕਾਂ ਨੂੰ ਪਤਾ ਲੱਗੇ ਸਫਦਰ ਨੇ ਵੀ ਮੋਟਰਸਾਈਕਲ ਲੈ ਲਈ ਆ। ਆਪ ਏਡਾ ਸਿਆਣਾ, ਬੂਟੀ ਪੀ ਕੇ ਮਹੱਲੇ 'ਚ ਖਲੋਤਾ, ਕੋਲੋਂ ਕੁੱਤਾ ਲੰਘਿਆ, ਉਹਨੂੰ ਕਹਿੰਦਾ ਤਾਇਆ ਦੁਸ਼ਮਣੀ ਤੇ ਤੇਰੀ ਅੱਬੇ ਨਾਲ ਸੰਨ ਤੇ ਮੂੰਹ ਲਾ। ਜੇ ਮੈਂ ਉਹਨੂੰ ਪੁੱਛ ਹੀ ਬੈਠਾ ਤੇ ਤੂੰ ਹੀ ਦੱਸ ਦਿੰਦਾ ਅੱਗੋਂ। ਬੜੀ ਗੱਲ, ਇਹ ਗੰਜਾ ਬੈਠਾ ਖਤ ਲਿਖਣ ਡਿਆ। ਉਹ ਮੈਂ ਕਿਹਾ ਗੰਜਾ ਤੈਨੂੰ ਤਾਂ ਲਿਖਣਾ ਨਹੀਂ ਆਉਂਦਾ? ਆਂਹਦਾ ਕੋਈ ਗੱਲ ਨਹੀਂ, ਜਿਹਨੂੰ ਲਿਖਣ ਡਿਆ ਉਹਨੂੰ ਕਿਹੜਾ ਪੜ੍ਹਨਾ ਆਉਂਦਾ। ਇਹ ਗੰਜਾ 5-7 ਕੁੱਤਿਆਂ ਨੇ ਸੜਕ 'ਤੇ ਜਾਣ ਡਿਆ। ਮੈਂ ਕਿਹਾ ਕਿੱਥੇ ਚੱਲੇ ਆ? ਕਹਿੰਦਾ ਲੰਡਨੋਂ ਕਜ਼ਨ ਆਏ ਸੈਲ ਕਰਾਉਣ ਲਈ ਚੱਲੇ ਆ। ਉਹ ਕੁੱਤੇ ਤਾਂ ਮੈਨੂੰ ਯਾਦ ਹੈ ਯਾਰ, ਮਾੜੀ ਗੱਲ ਯਾਰ, ਕੋਈ ਗੱਲ ਨੋ ਪ੍ਰੋਬਲਮ। ਇਹੋ ਜਿਹੇ ਅੰਨੇ ਕੁੱਤੇ ਹੁੰਦੇ ਨੇ, ਨਾਲ ਦੇ ਕੁੱਤਿਆਂ ਨੂੰ ਕਹਿਣ ਦੇ ਹੁੰਦੇ ਨੇ ਯਾਰ ਜਦੋਂ ਚੋਰ ਆਇਆ ਮੈਨੂੰ ਦੱਸਣਾ, ਮੈਂ ਵੀ ਭੌਂਕਣਾ। ਇਹੋ ਜਿਹੇ ਕੁੱਤੇ ਦੀ ਪੂਛਲ ਵੱਡੀ ਹੁੰਦੀ, ਨਾਲ ਦੇ ਕੁੱਤੇ ਨੂੰ ਕਹਿੰਦਾ ਵੇਖੀ ਆ ਕਟੰਗ। ਉਹ ਤਾਂ ਕਹਿੰਦਾ ਨਾ ਵੇਖੀ ਆ ਕਟੰਗ। ਭਰਾ ਉਹ ਸੱਚਾ ਵਾਕਿਆ, ਇਹ ਗੰਜਾ ਤੇ ਇਹਦੀ ਬੁੱਢੀ ਬੱਸ 'ਚ ਬਹਿ ਗਏ, ਬੱਸ 'ਚ ਡਾਕੂ ਆ ਗਏ, ਡਾਕੂਆਂ ਨੇ ਆ ਕੇ ਇਹਦੀ ਬੁੱਢੀ ਨੇ ਕਿਹਾ ਕੱਢਦੇ ਜੋ ਕੁਛ ਹੈਗਾ ਜੀ। ਇਹਦੀ ਬੁੱਢੀ ਨੇ ਸਾਰਾ ਕੁਛ ਕੱਢ ਕੇ ਦੇ ਦਿੱਤਾ। ਡਾਕੂਆਂ ਨੇ ਕਿਹਾ ਤੇਰਾ ਨਾਂ ਕੀ ਹੈ? ਇਹਦੀ ਬੁੱਢੀ ਕਹਿੰਦੀ ਮੇਰਾ ਨਾਂ ਕੌਸਰ। ਡਾਕੂਆਂ ਨੇ ਕਿਹਾ ਕੌਸਰ ਤੇ ਸਾਡੀ ਭੈਣ ਦਾ ਨਾਂ। ਉਹਨਾਂ ਸਾਰਾ ਕੁਛ ਵਾਪਸ ਕਰਤਾ, ਉਹਨਾਂ ਗੰਜੇ ਨੂੰ ਕਿਹਾ ਕੱਢਦੇ ਜੋ ਕੁਛ ਹੈਗਾ ਜੀ। ਇਹਨੇ ਵੀ ਸਾਰਾ ਕੁਛ ਕੱਢ ਕੇ ਦੇ ਦਿੱਤਾ। ਡਾਕੂਆਂ ਨੇ ਕਿਹਾ ਤੇਰਾ ਕੀ ਨਾਂ? ਕਹਿੰਦਾ ਨਾਂ ਤਾਂ ਮੇਰਾ ਟਾਈਮ ਹੈ, ਮਹੱਲੇ 'ਚ ਮੈਨੂੰ ਕੌਸਰ ਕੌਸਰ ਕਹਿੰਦੇ ਆ। ਇਹਦੇ ਕੋਲ ਮੋਬਾਈਲ ਹੈ ਤਾਂ ਸਾਡਾ ਜ਼ਾਹਰੀ ਗੱਲ ਹੈ, ਉਹਦਾ ਸੈੱਟ ਆਉਣਾ ਸੀ ਸਿਟੀ ਬੈਂਕ 'ਚ ਜੋ ਲੱਗੀ ਸੀ। ਇਹਦੀ ਸੁਣ ਲੈ ਗੰਜੇ ਦੀ, ਸਖ਼ਤ ਬਾਰਿਸ਼ ਹੋ ਰਹੀ, ਮੇਰੇ ਘਰ ਆਇਆ, ਮੈਂ ਕਿਹਾ ਇੱਥੇ ਹੀ ਸੌਂ ਜਾ, ਬਾਰਿਸ਼ ਤੇਜ਼। ਮੈਂ ਬਿਸਤਰਾ ਲੈਣ ਗਿਆ, ਵਾਪਸ ਆਇਆ ਭਿੱਜਾ ਪਿਆ। ਮੈਂ ਕਿਹਾ ਕੀ ਹੋਇਆ? ਕਹਿੰਦਾ ਅੰਮੀ ਨੂੰ ਦੱਸਣ ਗਿਆ ਹਾਂ ਅੱਜ ਮੈਂ ਨਹੀਂ ਆਉਣਾ। ਤੇ ਫੁੱਲ ਬਾਰਿਸ਼ ਹੋਣ ਡਈ, ਮੈਂ ਇਹਨਾਂ ਦੇ ਘਰ ਗਿਆ, ਹੱਥ 'ਚ ਪਾਣੀ ਵਾਲਾ ਪੈਪ ਫੜ ਕੇ ਨੇ, ਇੱਕ ਹੱਥ ਛਤਰੀ ਲੈ ਕੇ ਬੂਟਿਆਂ ਨੂੰ ਪਾਣੀ ਲਾਉਣ ਡਿਆ। ਚਵਲਾ ਉੱਤੋਂ ਜਹਾਜ਼ 'ਚੋਂ ਜੁੱਤੀਆਂ ਖਾਧੀਆਂ ਇਸ ਗੰਜੇ ਨੇ, ਜਹਾਜ਼ 'ਚ ਬੈਠਾ ਉਹ ਏਅਰ ਹੋਸਟਸ ਆ, ਚੀਜ਼ਾਂ ਵਰਤਾਉਣ ਆਈਆਂ। ਆਪ ਕਹਿੰਦਾ ਸਾਰੇ ਹੀ ਆ ਗਏ, ਕੋਈ ਸਟੇਅਰਿੰਗ 'ਤੇ ਵੀ ਬੈਠਾ।